जप नानक सच्चा
जीवन केडा सुखाला कर दे मनुख हुण तक जिन्ने उपाव कर रहे हैं उनका मकसद तो इको ही है ना जीवन सौखा हो जाए जीवन विच सुख चांदे ते जीवन सुखाला चांदे हर वो कम होवे जिंदे च मैं सौखा रहा क्यों क्योंकि मनुख ने महसूस कीता है जीवन सुखाला ने ओके जीवन है कोई सुखाला नहीं जीवन ले मनुख किन्ने उपराले किन्ने उपाव करदा उपाव दा मतलब भी उपराले ही है उपराले तो लगभग उपाव बड़े किन्ने उपराले करदा है भला जीवन सुखाला हो जाए क्योंकि महसूस करता है जीवन तो मिल गया है पर जीवन में सुखाला किवें करा जीवन बड़ा औखा है केडी अजीब गल है गुरु कहता है मैं तेरा जीवन सुखाला करना चाहना आखिर हर चीज का कोई ढंग तो है ना कोई ढंग तरीका तो सुखाले करन दा भी है मैं एग्जांपल लजू पहले जदों गड्डियां बनियां उंदे विच ऑटोमैटिक गियर नहीं सी मनुख नूं बहुत सुचेत रहना पैंदा सी जरा कि गलती हो जाए नवी परेशानी ना खड़ी हो जाए हर स्पीड दे नाल उन्हें गेयर बदलनी पैंदी पर आखिर उस चीज विचों निकल के ऑटोमैटिक गेयर विच बनाने वाले ने यह उपराला क्यों किया लो इत्थे रुकना चाहना एग्जाम्पल पहले भी तो लोग गड्डियां चलाते ही सब हर स्पीड दे नाल गड्डी दी गियर बदलनी पैंदी सी जे स्पीड दे नाल तुसी गियर ना बदलो जां गड्डी विच नुक्स पै सकदा है ते जे पहला गियर बदल दो गड्डी बंद हो सकती झटका दे के बंद हो जाए सारे ड्राइवर आखिर इस औकड़ विचों कढ़न लई हर चीज औकड़ है दुखाला यही इसे कहते उखाई उखियाई तो हर काम विच है हर काम विच हुण ते हर एक चीज ऑटोमैटिक हो रही है फुलका रखो जो पक जाए ब्रेड रखो जो पक जाए अपने आप कौन वाला वो डिवाइस बंद हो जाए जे तुसी बेध्याने हो गए सड़ जाएगी ये सारी चीजों को ऑटोमैटिक क्यों किया गया क्योंकि हर काम तुहाडी चिंता का विषय बनया हो रोटी तवे ते पा दित्ती है पर चिंता दा विषय जे ध्यान ना रहा रोटी सड़ जाएगी हर एक चीज जड़ी है वो चिंता दा विषय बनया होया ते ओनू ऑटोमैटिक क्यों कीता गया ताकि वो चिंता खत्म होए उसे दा नाम उखियाई है
ਜੀਵਨ ਹਰ ਕਦਮ ਤੇ ਕਰਿਆ ਹੋਇਆ ਉਖਿਆਈਆਂ ਦਾ ਉਸ ਉਖਿਆਈ ਤੋਂ ਕੱਢਣ ਲਈ ਉਸ ਚਿੰਤਾ ਤੋਂ ਬੇਫਿਕਰ ਕਰਨ ਲਈ ਸਿਆਣੇ ਲੋਕਾਂ ਨੇ ਉਹ ਪਹਿਲੇ ਵਾਲੀ ਗੱਡੀ ਵਿੱਚ ਗੇਅਰ ਬਕਸ ਜਿਹੜਾ ਉਹ ਆਟੋਮੈਟਿਕ ਪਾ ਦਿੱਤਾ ਹੁਣ ਤੁਸੀਂ ਇੱਕੋ ਵਾਰ ਗੇਅਰ ਬਦਲਣੀ ਹੈ ਇੱਕੋ ਵਾਰ ਗੇਅਰ ਵਿੱਚ ਪਾਉਣੀ ਹੈ ਬਸ ਤੁਹਾਡੀ ਲੋੜ ਅਨੁਸਾਰ ਉਹਨੇ ਆਪੇ ਗੇਅਰ ਬਦਲ ਦੇਣਾ ਇਹ ਤਾਂ ਸਾਡੇ ਰੋਜ਼ਾਨਾ ਜੀਵਨ ਦਾ ਇੱਕ ਸਮਝਣ ਵਾਲਾ ਵਿਸ਼ਾ ਇਹਨੂੰ ਸਾਨੂੰ ਕਈ ਵਾਰੀ ਐਗਜ਼ਾਮਪਲ ਇਸ ਲਈ ਦੇਣੀ ਪੈਂਦੀ ਹੈ ਤਾਂ ਕਿ ਮਨੁੱਖ ਨੂੰ ਗੁਰਮਤ ਦੀ ਸਮਝ ਵੀ ਆ ਜਾਵੇ ਚਾਰ ਚਾਰ ਪੰਜ ਪੰਜ ਗੇਅਰਾਂ ਬਦਲਦੇ ਫਿਰੋ ਹਰ ਕਦਮ ਤੇ ਚਿੰਤਾ ਰੱਖੋ ਕਦੇ ਆਟੋਮੀਟਰ ਵੱਲ ਵੇਖੋ ਵੀ ਕਿੰਨੀ ਸਪੀਡ ਤੇ ਚਲੀ ਗਈ ਹੁਣ ਗੇਅਰ ਬਦਲਦੇ ਕਿੰਨੀ ਸੁਖਾਲੀ ਹੈ ਗੱਡੀ ਚਲਾਉਣੀ ਜਿੰਦੇ ਚ ਇੱਕੋ ਵਾਰੀ ਗੇਅਰ ਪਾਓ ਉਹ ਸਾਰਿਆਂ ਨੂੰ ਕਵਰ ਕਰਦਾ ਸਾਰੀਆਂ ਸਪੀਡਾਂ ਨੂੰ ਕਵਰ ਕਰਦਾ ਇਹਨੂੰ ਸੁਖਾਲਾ ਕਰਤਾ ਨਾ ਇਸੇ ਨੂੰ ਆਖੋਗੇ ਸੌਖਾ ਕਰਤਾ ਅੱਗੇ ਨਾਲ ਇੱਕੋ ਵਾਰੀ ਬਦਲੋ ਹੁਣ ਗੁਰੂ ਕਹਿੰਦੇ ਨੇ ਜੀਵਨ ਵੀ ਇੱਕ ਉਹ ਚੀਜ਼ ਹੈ ਜਿਸ ਜੀਵਨ ਵਿੱਚ ਬੜੀਆਂ ਔਕੜਾਂ ਨੇ ਸੁਲਝਾਉਣ ਲਈ ਉਸ ਚਿੰਤਾ ਨੂੰ ਖਤਮ ਕਰਨ ਲਈ ਮਨੁੱਖ ਕਦੇ ਕਿਸੇ ਦਰ ਤੇ ਜਾਂਦਾ ਹੈ ਕਦੇ ਕਿਸੇ ਦਰ ਤੇ ਜਾਂਦਾ ਹੈ ਇੱਥੋਂ ਖਤਮ ਹੋ ਜਾਏ ਇੱਥੋਂ ਖਤਮ ਗੇਰਾ ਬਦਲ ਰਿਹਾ ਦਰ ਦਰ ਤੇ ਜਾਂਦਾ ਗੁਰੂ ਕਹਿੰਦੇ ਨੇ ਆ ਮੈਂ ਤੈਨੂੰ ਜੀਵਨ ਦੀ ਗੱਡੀ ਸੌਖੀ ਕਰਦੇ ਹਾਂ ਤੈਨੂੰ ਦਰ ਦਰ ਤੇ ਨਾ ਭਟਕਣਾ ਪਵੇ ਜੀਵਨ ਵੀ ਗੱਡੀ ਇਹਦੇ ਚ ਵੀ ਔਕੜਾਂ ਨੇ ਉਹਦੇ ਲਈ ਵੀ ਵੱਖ ਵੱਖ ਉਪਰਾਲੇ ਨੇ ਆਪ ਮੈਂ ਤੈਨੂੰ ਆਸਾਨ ਕਰ ਦੇ ਜੀ ਕਿਵੇਂ ਕਹਿਣ ਲੱਗੇ ਕਿਸੇ ਰੱਬ ਕੋਲ ਨਾ ਜਾਣਾ ਪਵੇ ਅੱਜ ਮੈਂ ਦੋ ਵਿਸ਼ਿਆਂ ਤੇ ਬੋਲਣਾ ਚਾਹੁੰਦਾ ਇੱਕ ਰੱਬ ਪ੍ਰਤੀ ਇੱਕ ਗੁਰੂ ਪ੍ਰਤੀ ਕਿਉਂਕਿ ਸਾਨੂੰ ਅੱਜ ਦੇ ਦਿਹਾੜੇ ਵਿੱਚ ਦੋ ਮੁਹਾਲ ਤੇ ਪੈਣ ਦਾ ਡਰ ਹੈ ਪ੍ਰਤੀ ਇੱਕ ਰੱਬ ਪ੍ਰਤੀ ਕਿਉਂਕਿ ਅਸੀਂ ਰੱਬ ਵੀ ਇੱਕ ਗੁਆ ਬੈਠੇ ਹਾਂ ਸਾਡੇ ਜੀਵਨ ਦੀ ਗੱਡੀ ਆਟੋਮੈਟਿਕ ਨਹੀਂ ਰਹੀ ਚਿੰਤਾ ਦਾ ਵਿਸ਼ਾ ਬਣ ਗਈ ਅਸੀਂ ਰੱਬ ਵੀ ਇੱਕ ਗੁਆ ਬੈਠੇ ਹਾਂ ਗੁਰੂ ਹੈਗਾ ਕਿ ਬਾਰ ਬਾਰ ਮੈਂ ਕਈ ਵਾਰ ਕਹਿੰਦਾ ਇਹ ਮਤ ਸਮਝੋ ਕਿ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਹੀ ਇੱਕ ਤੋਂ ਹੈ ਆਮ ਕਰਕੇ ਅਸੀਂ ਇਹੀ ਗੱਲ ਕਹਿੰਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਇੱਕ ਤੋਂ ਹੈ ਤੇ ਉਹ ਪਹਿਲਾ ਏਕਾ ਜਿਹੜਾ ਹਿੰਸੇ ਦੇ ਰੂਪ ਵਿੱਚ ਹੈ ਇਹ ਗੱਲ ਛੋਟੀ ਜਿਹੀ ਹੋਰ ਸਮਝਣ ਵਾਲੀ ਹੈ ਜਦੋਂ ਅਸੀਂ ਗੁਰਬਾਣੀ ਦੀ ਗਹਿਰਾਈ ਵਿੱਚ ਜਾਂਦੇ ਹਾਂ ਬਹੁਤ ਕੁਝ ਮਿਲਦਾ ਹੈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਹੁਤ ਵਾਰ ਇੱਕ ਸ਼ਬਦ ਆਇਆ
एको जाप एको सला एक सिमर एको माया एक एको गाओ अनंत मंत्र जाप एक भगवंत एको एक एक हर मंत्र सारा कुछ एक अनेक विस्तार एक ते भय एक आरा मंत्र अंतर एक प्रप्राप्त एक एक बाणी एक बोल एको शब्द विचार अपन भी शब्द आ रहे एक पछाण जी का एको रखन हार एको कामना आसरा एको प्राणाधार और देखो हजारों बार श्री गुरु ग्रंथ साहब विच एक शब्द आया पर अखरां विच आ गल समझ वाली है अखरां विच जे हिंसे विच आया तो सिर्फ आरंभ विच एको वार कहने एक ओंकार उस एक बखरा पढ़ना कई बार पढ़िया जाता है एक ओंकार एक ओंकार लफ्ज में इसलिए एक हिंसे में पाया ताकि उस शब्दावली में शामिल ना हो जाए अस पढ़ते हैं एक ओंकार फिर शब्द भी शामिल हो जाता है ओंकार के शब्द में शामिल हो जाता है पर इतने इसलिए एक लफज हिंसे च पाया बाकी श्री गुरु ग्रंथ साहब ने उथे अखरां च पाया है पीड़ी नूं इशारी कक्का एक जां इको वेले घोड़ा इक सवेले नाल सस्सा सब अखरां च सारा पढ़ के हर चीज दे पिछोकड़ दे जाना सदा फर्ज बनता है सारे श्री गुरु ग्रंथ साहब विच एक लफज जिहड़ा है वह अखरां विच हालांकि हजारां बार लेकिन उस गल नूं स्पष्ट करन लई सब तो पहला जिहड़ा एक वखरा कर दिता है तां कि शब्दावली दे नाल मिक्स ना हो एक रहे उनका रूप बदले भी ना एक वेले रूप बदल गया ना ससा पै गया नाल इको वेले रूप बदल गया ना थोड़ा पै गया नाल लेकिन जदों तुसी हिंसे विच पाओगे उदों उनका की रूप बदलोगे बदला नहीं जा सकता जदों तुसी हिंसे विच पाओगे फिर उनका रूप नहीं बदलेगा नहीं बदलेगा वो एक ही रहेगा जे बदलेगा तो फिर दो बनेगा एक तो थले तो कुछ भी नहीं जीरो है जे एक दा रूप हिंसे विच बदलेगा तो दो बनेगा पर गुरु ने इसलिए उस गल नूं अगां बाणी विच स्पष्ट कर दिता तीन चार हिंसा में लिखना ना ते जो मैं एक दो तीन चार अखर लिखना मैं फर्क दिखता है पर कि लिखा क्योंकि मैनू तो पट्टी विच भी तू दिसना आपे पट्टी उस लिखण वाली कलम विच भी तू दिसना है स्याही विच भी तू दिसना है लेखनी दे हर एक अखर विच भी तू दिसना इसलिए मैं एक नाल जुड़ना चाहना दूजे नाल नहीं जे तां मैं एका पाया है हिंसे विच तां के तैनूं पता लग जाए किते एक नूं बदलिया एक दा दूजा रूप नहीं बन जाना हुण अज की है एक दा दूजा रूप दूजा रूप बना दिता गया एको कही है नानका दूजा का है कौन जो एक
हिंसे विच पाएगा उनका रूप नहीं बदल सकता। ख्याल करो जो अखर च पाएगा उदो बदल सकता। जदों हिंसे विच पाएगा ना उदो रूप नहीं बदलेगा, फिर तो दो बन जाएगा। तो गुरु कहिंदे एको कहिए नानका दूजा कहे को नानक ने भी तो ब्राह्मण नूं इहो आख्या सी ना भी मैं एक तां मैं तां कल जो याद तू दित्ता सी आख्या सी एक याद कर मैं करी गया, अज तू फिर कहना हुण दो याद कर, वो फिर एक कहिंदा है। ब्राह्मण फिर कहिंदा नहीं नानक अज हुण दो अगला सबक याद कर। ते बाबा आखदा मैं ते अजे पहला सबक ही उपदेशित करिया, पहला एक तो मेरे हिरदे विच टिके, मैं अगला नहीं पढ़ना जिहड़ा मैं तू दूजा सिखाना चाहना, नहीं मैनू तो एक ही चाहिए। बाबा नामदेव जी ने भी यही गल आखी, हो तो ए करमैया लै हो आन देव बदला मन दै हो, मैं किसी होर दूजे नूं नहीं जानता। आज मसले दो ने, एक है गुरु दसम पातशाह जी वालों श्री गुरु ग्रंथ साहिब नूं गुरगद्दी देण दा, अज ओ देणा भी असीं मना रहे, कल सी अज मना रहे गुरगद्दी देण दा। और तुहाडे तक ओ कदी वीडियो पहुंची होवे जां पहुंच जाए, दास एहो ही पुरब मनाउण लई जदों हजूर साहब ते गया ना उत्थों, क्योंकि गद्दी दा सिंघासन दा इतिहास उत्थे मिल खांदा, वह वीडियो टेप अज भी बनी हुई है। उत्थे मैं इक्को ही सवाल खड़ा कीता सी भरियो, मैं कोई दुबदा खड़ी करन नहीं आया, सिर्फ इन्ना कि तुहाडे कोल पुछना चाहना कि जिस दिन गुरु दसम पातशाह जी ने श्री गुरु ग्रंथ साहब नूं गुरगद्दी दित्ती उदों कोई दूजा ग्रंथ भी नाल सी? सिंपल जिहा सवाल है, क्योंकि मसला तां दूजे दा है। गुरु बाणी विच कह रहे हैं दूजा काहे को, जे है तुहाडी निगाह विच कोई इतिहास दे पन्नियां ते मैनूं समझा दिओ। उस दिन मसला इह हुआ है सी, जे तुहाडी निगाह विच कोई ऐसा इतिहास दा पन्ना है मैनूं समझा दिओ। किसी को हक दिता हो कि मेरे तो बाद तुसी दूजा ग्रंथ प्रकाश कर लियो बराबर, यह तुसी मनदे हो कि गुरु गोबिंद सिंह साहब ने इको एक श्री गुरु ग्रंथ साहिब नूं गुरगद्दी दित्ती? यह बड़ा लंबा चौड़ा मसला, अज हुण समा नहीं कि गुरगद्दी की चीज़ है, क्यों दित्ती जाती है, क्यों यह मर्यादा चल गद्दी दी, वह एक वक्खरा विषय अज के समय मैं नहीं बता सकता। सिर्फ इन्नी एक गल करके अगे वधना चाहना कि एक पासे मसला यह है गुरु दसम पातशाह जी ने अज दे दिन श्री गुरु ग्रंथ साहिब नूं सिंघासन दिता ते सानू श्री गुरु ग्रंथ साहिब दे लग लाया, वह भी एक प्रकाश है दूजा प्रकाश है। भावें असी कई गुरु बना बैठे, यह भी लंबा चौड़ा मसला है। अज साडे सामने गुरुओं दी लाइनां लगा दित्तियां गईयां, पर जदों असीं कहिंदे आं गद्दी दा दिन मनाउणा, असीं पुछदे आं वी भरो इह तां दसो वी जिहड़े बाकी तुसीं गुरु बनाए बैठे हो, भावें उह इतिहास शस्त्र गुरु ने, भावें कोई होर ग्रंथ गुरु है, भावें कोई होर पंथ गुरु है, आखिर इह वी तां दसो वी उहनां नूं गुरियाई कदों दित्ती? इह तां गुरियाई दे तुसीं बना रहे, इन्ना मतलब तुहाडे कोल इस गल दा जवाब कोई नहीं भी उहनां नूं गुरियाई कदों दित्ती, नहीं तां उह दिन भी मनाओ। इह दिन क्यों मनांदे हो? हर साल मनांदे हो, उह दिन क्यों नहीं मनांदे? साडे कोल है ही नहीं, मनाईए की? इह गल नूं मैं इत्थे
ਸਮਾਪਤ ਕਰੇ। ਅੱਜ ਇੱਕੋ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਸਮ ਪਾਤਸ਼ਾਹ ਜੀ ਨੇ ਸਿੰਘਾਸਨ 'ਤੇ ਬਿਠਾ ਕੇ ਗੁਰਗੱਦੀ ਦਿੱਤੀ। ਇਹ ਗੱਲ ਯਾਦ ਰੱਖਣੀ। ਅਤੇ ਦੂਜਾ ਇੱਕ ਰੱਬ ਦਾ ਮਸਲਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਜਦੋਂ ਅਕਾਲ ਪੁਰਖ ਨੂੰ, ਜਿਸ ਨੂੰ ਮੂਲ ਮੰਤਰ ਆਖਦੇ ਨੇ, ਉੱਥੇ ਏਕਾ ਪਾਇਆ ਅਤੇ ਹਿੰਸੇ ਵਿੱਚ ਪਾਇਆ ਤਾਂ ਕਿ ਇਹਦੀ ਕੋਈ ਚੇਂਜ ਨਾ ਹੋ ਸਕੇ। ਏਕਾ ਤਾਂ ਏਕਾ ਰਹੇਗਾ, ਜਦੋਂ ਬਦਲੇਗਾ ਉਦੋਂ ਦੋ ਬਣੇਗਾ, ਇਸ ਲਈ ਏਕਾ ਪਾਇਆ। ਪਰ ਤੁਸੀਂ ਉੱਥੇ ਵੀ ਏਕਾ ਨਾ ਛੱਡਿਆ। ਅੱਜ ਅਸੀਂ ਹੁਣ ਗੁਰੂ ਉਸ ਏਕੇ ਬਾਰੇ ਇੱਕ ਆਪ ਫੈਸਲਾ ਦਿੰਦਾ, ਉਹਦੇ ਵਿੱਚ ਕਰਤਾ ਲਫ਼ਜ਼ ਵਰਤਦਾ। ਮੂਲ ਮੰਤਰ ਜਿਹੜਾ ਨਾ, ਉਸ ਏਕੇ ਦੀ ਪਰਿਭਾਸ਼ਾ ਹੈ ਵੀ ਉਹ ਇੱਕ ਕੀ ਹੈ। ਇੱਕ ਓਂਕਾਰ ਸਤਨਾਮ ਕਰਤਾ ਲਫ਼ਜ਼ ਫਿਰ ਕੇ ਆਉਂਦਾ। ਕਰਤਾ ਦਾ ਕੀ ਮਤਲਬ ਹੁੰਦਾ? ਕਰਨ ਕਾਰਨ ਸਮਰੱਥ। ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹ ਲਓ, ਉਸ ਕਰਤੇ ਦੇ ਸੰਬੰਧ ਵਿੱਚ ਬਾਰ ਬਾਰ ਆਖਿਆ ਕਰਨ ਕਾਰਨ ਪ੍ਰਵੇਕ ਹੈ। ਉਹ ਉੱਥੇ ਵੀ ਇੱਕ ਲਫ਼ਜ਼ ਵਰਤਦਾ, ਕਿਉਂਕਿ ਏਕੇ ਦੀ ਪਰਿਭਾਸ਼ਾ ਚੱਲਦੀ। ਕਰਨ ਕਾਰਨ ਪ੍ਰਵੇਕ ਹੈ, ਦੂਸਰਾ ਨਾ ਹੀ ਕੋਈ, ਕੋਈ ਦੂਜਾ ਨਹੀਂ। ਸਭ ਕੁਝ ਉਹੋ ਹੀ ਕਰ ਸਕਦਾ, ਸਾਰੇ ਕਰਮ ਉਸਦੇ ਹੱਥ ਵਿੱਚ ਨੇ। ਫਿਰ ਤੁਸੀਂ ਵਿਸ਼ਕਰਮਾ ਵੱਖਰਾ ਕਿਵੇਂ ਬਣਾ ਲਿਆ? ਦੂਜਾ ਦੁਕਾਨ ਤੇ ਜਿਹੜਾ ਅੱਜ ਵਿਚਾਰਨ ਵਾਲਾ ਹੈ, ਵਿਸ਼ਕਰਮਾ ਦਾ ਅੱਖਰੀ ਅਰਥ ਕਿਵੇਂ ਜੇ? ਵਿਸ਼ ਤੋਂ ਭਾਵ ਹੈ ਵਿਸ਼ਵ। ਵਿਸ਼ਵ ਕਹਿੰਦੇ ਨੇ ਸੰਸਾਰ, ਪੂਰੇ ਬ੍ਰਹਿਮੰਡ ਨੂੰ, ਦੁਨੀਆਂ ਨੂੰ, ਉਹਨੂੰ ਕਹਿੰਦੇ ਨੇ ਵਿਸ਼ਵ। ਵਿਸ਼ਵ ਜਿੰਨੇ ਸੰਸਾਰ ਦੇ ਕਰਮ ਨੇ, ਉਹ ਕਰਮ ਉਹਦੇ ਹੱਥ ਵਿੱਚ ਨੇ। ਵਿਸ਼ਵ ਕਰਮਾ, ਜਿੰਨੇ ਕਰਮ ਨੇ ਸੰਸਾਰ ਦੇ, ਉਹ ਉਹਦੇ ਹੱਥ ਵਿੱਚ ਨੇ। ਅਸੀਂ ਇਹ ਕਹਿ ਦਿੱਤਾ ਅਤੇ ਉਹਨੂੰ ਇੱਕ ਵੱਖਰਾ ਰੱਬ ਬਣਾ ਦਿੱਤਾ, ਉਹਦੀ ਫੋਟੋ ਬਣਾ ਦਿੱਤੀ, ਉਹਦੀ ਬੁੱਤ ਬਣਾ ਦਿੱਤੇ, ਉਹਦਾ ਮੰਦਰ ਬਣਾ ਦਿੱਤਾ, ਅੱਜ ਵੀ ਬਣਿਆ ਹੋਇਆ ਹੈ। ਅੱਜ ਤੁਸੀਂ ਵੈਬਸਾਈਟਾਂ 'ਤੇ ਜਾਓ, ਉੱਥੇ ਉਸ ਵਿਸ਼ਕਰਮਾ ਦੀ ਮੂਰਤੀਆਂ ਵੀ ਨੇ। ਰੱਬ ਦੀ ਮੂਰਤੀ ਕੋਈ ਨਹੀਂ, ਕਿਉਂਕਿ ਰੱਬ ਦੇ ਨੇ, ਮੂਰਤੀ ਹੋਵੇਗੀ ਉਹਦੀ, ਮੂਰਤੀ ਤਾਂ ਉਸੇ ਦੀ ਹੋਗੀ ਜਿਹਦੀ ਦੇ ਫੋਟੋ ਉਸ ਦੀ ਖਿੱਚ ਸਕਦੇ ਹੋ। ਮੈਂ ਕਈ ਵਾਰ ਅਰਜ਼ ਕਰਦਾ ਵੀ ਸ਼ਬਦ ਦੀ ਵੀ ਕੋਈ ਮੂਰਤੀ ਨਹੀਂ, ਕਿਉਂਕਿ ਦੇ ਨਹੀਂ। ਅਤੇ ਮੈਂ ਕਈ ਵਾਰ ਅਰਜ਼ ਕਰਦਾ ਵੀ ਮੈਂ ਬੋਲ ਰਿਹਾ, ਸ਼ਬਦ ਤੁਹਾਡੇ ਤੱਕ ਜਾ ਰਿਹਾ, ਦਰਮਿਆਨ ਵਿੱਚ 10-15 ਫੁੱਟ ਦਾ ਵਕਫਾ ਹੈ ਹੀ ਨਾ, ਇੱਥੋਂ ਤੁਹਾਡੇ ਤੱਕ ਜਾਂਦਾ। ਆਖੋ ਕਿਸੇ ਫੋਟੋਗ੍ਰਾਫਰ ਨੂੰ, ਕਿਸੇ ਵੀਡੀਓਗ੍ਰਾਫਰ ਨੂੰ ਵੀ ਭਲਾ ਤੁਹਾਡੇ ਮੇਰੇ ਤੋਂ ਤੁਹਾਡੇ ਤੱਕ ਜਾਂਦੀ ਹੈ, ਸ਼ਬਦ ਦੀ ਫੋਟੋ ਖਿੱਚ ਲਵੇ। ਨਹੀਂ ਖਿੱਚੀ ਜਾਏ, ਕਿਉਂਕਿ ਦੇ ਨਹੀਂ, ਉਹ ਦੇ ਨਹੀਂ। ਤੇ ਵਿਸ਼ਵਕਰਮਾ ਚ ਦੀ ਫੋਟੋ ਆ ਜਾਂਦਾ, ਮਤਲਬ ਉਹ ਦੇ ਕਦੋਂ ਬਣਦੀ? ਦੇ ਦੀ ਉਹਦੇ ਹੱਥ ਵੀ ਨੇ, ਇੱਕ ਨਹੀਂ, ਦੋ ਨਹੀਂ, ਚਾਰ, 8 ਹੱਥ ਨੇ ਉਹਨੇ, 8 ਹੱਥਾਂ ਵਿੱਚ ਸ਼ਸਤਰ ਫੜੇ ਹੋਏ ਨੇ। ਵਿਸ਼ਵਕਰਮਾ ਬਣਾ ਦਿੱਤਾ ਗਿਆ ਵੱਖਰਾ ਰੱਬ, ਜਿਹਦੇ ਹੱਥ ਵਿੱਚ ਸਾਰੇ ਕਰਮ ਨੇ ਸੰਸਾਰ ਦੇ। ਤੇ ਫਿਰ ਉਹ ਕਰਮ ਕਰਨ ਪ੍ਰਵੇਕ ਹੈ, ਉਹਦੇ ਤੋਂ ਤਾਂ ਟੁੱਟ ਗਏ ਨਾ, ਦੂਜਾ ਰੱਬ ਬਣਾ ਦਿੱਤਾ। ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਵਿਸ਼ਵਕਰਮਾ ਦੀ ਪੂਜਾ ਕਰੋ, ਪਰ ਰੱਬ ਆਖ ਕੇ ਕਰੋ ਵੀ ਸਾਡਾ ਰੱਬ ਹੀ ਵਿਸ਼ਵਕਰਮਾ ਹੈ। ਭਾਵ ਮੇਰਾ ਅਕਾਲ ਪੁਰਖ ਜਿਹੜਾ ਹੈ ਉਹ ਕਰਨ ਕਾਰਨ ਸਮਰੱਥ ਹੈ, ਇਸ ਲਈ ਉਸੇ ਦਾ ਨਾਮ ਵਿਸ਼ਵਕਰਮਾ ਰੱਖ ਲਓ, ਪਰ ਵੱਖਰੀ ਫੋਟੋ ਬਣਾ ਕੇ ਵੱਖਰਾ ਅੱਗੇ ਇੱਕ ਰੱਬ ਨਾ ਪੈਦਾ ਕਰੋ। ਮਸਲਾ ਤਾਂ ਹੈ ਰੱਬ ਨੂੰ ਵਿਸ਼ਵਕਰਮਾ ਆਖਿਆ ਜਾ ਸਕਦਾ, ਕਿਉਂਕਿ ਸੰਸਾਰ ਦੇ ਸਾਰੇ ਕਰਮ ਉਹਦੇ ਹੱਥ ਵਿੱਚ ਨੇ। ਕਰਨ ਕਾਰਨ ਪ੍ਰਵੇਕ ਹੈ, ਦੂਸਰ ਨਾ ਹੀ ਕੋਈ, ਤੂੰ ਕਰਤਾ ਹੈ, ਕਰਤਾ ਪੁਰਖ ਹੈ, ਸਾਰੇ ਸੰਸਾਰ ਦੇ ਕਰਮ ਕਰ ਰਿਹਾ, ਸਾਰਾ ਸੰਸਾਰ ਜੋ ਕਰਮ ਕਰ ਰਿਹਾ ਉਹ ਵੀ ਤੇਰੇ ਹੁਕਮ ਵਿੱਚ ਕਰ ਰਿਹਾ,
ਜੇ ਤੂੰ ਅੰਦਰ ਜੋਤ ਬਣ ਕੇ ਨਾ ਬੈਠਾ ਹੋਵੇ ਕੋਈ ਮਨੁੱਖ ਭਾਵੇਂ ਕੋਈ ਵੀ ਮਨੁੱਖ ਹੈ ਅੱਜ ਕੇ ਇੱਕ ਵੱਖਰਾ ਵਿਸ਼ਾ ਬਣ ਗਿਆ ਜਿਹਨੇ ਰਾਮਗੜੀਏ ਕੀਰਤੀ ਸਿੰਘ ਨੇ ਚੰਗੀ ਗੱਲ ਹੈ ਉਹ ਵਿਸ਼ਵਕਰਮਾ ਦੀ ਪੂਜਾ ਕਰਦਾ ਤੇ ਕਹਿੰਦੇ ਨੇ ਸਾਨੂੰ ਉਹਦੇ ਕੋਲੋਂ ਸ਼ਕਤੀ ਮਿਲਦੀ ਉਹ ਪੜ੍ਹਿਓ ਜੇ ਅੰਦਰ ਜੋਤ ਨਾ ਬੈਠੀ ਹੋਵੇ ਹੱਥ ਵਿੱਚ ਕੇਸਾ ਫੜਿਆ ਹੋਵੇ ਹੱਥ ਵਿੱਚ ਕਈ ਫੜੀ ਹੋਵੇ ਚਲਾ ਕੇ ਵਿਖਾਓ ਜੇ ਅੰਦਰ ਜੋਤ ਨਾ ਬੈਠੀ ਹੋਵੇ ਹੱਥ ਵਿੱਚ ਆ ਰਹੀ ਫੜੀ ਹੋਵੇ ਚਲਾ ਕੇ ਵਿਖਾਓ ਚਲਾ ਤਾਂ ਉਹ ਰਿਹਾ ਜਿਹੜਾ ਅੰਦਰ ਜੋਤ ਬਣ ਕੇ ਬੈਠਾ ਜਿਹੜਾ ਦਿਸਦਾ ਨਹੀਂ ਨਾ ਮੈਨੂੰ ਦਿਸਦਾ ਨਾ ਤੁਹਾਨੂੰ ਦਿਸਦਾ ਹੈ ਤੁਸੀਂ ਉਹਦੀ ਫੋਟੋ ਨਹੀਂ ਖਿੱਚੀ ਮਿਹਰਬਾਨੀ ਕੀਤੀ ਸੀ ਵੀ ਜਦੋਂ ਅੰਦਰੋਂ ਜੋਤ ਜਾਂਦੀ ਹੈ ਕਿਸੇ ਦੀ ਅਸੀਂ ਆਮ ਦੇਖ ਰਹੇ ਹਾਂ ਜਦੋਂ ਜਾਂਦੀ ਹੈ ਪਿਛਲੇ ਦਿਨਾਂ 'ਚ ਪਤਾ ਲੱਗਾ ਸੀ ਕਿਸੇ ਡਾਕਟਰਾਂ ਨੇ ਵੀ ਕੋਸ਼ਿਸ਼ ਕੀਤੀ ਵੀ ਜਦੋਂ ਕੋਈ ਮਰਨ ਵਾਲਾ ਬੰਦਾ ਹੋਵੇ ਉਹਦੇ ਸਿਰਾਣੇ ਕੋਈ ਐਸਾ ਇੰਤਜ਼ਾਮ ਕਰੋ ਵੀ ਉਹਦੇ ਅੰਦਰੋਂ ਕੀ ਜਾਂਦਾ ਸਾਨੂੰ ਪਤਾ ਲੱਗ ਜਾਏ ਪਰ ਉਹ ਪਤਾ ਨਾ ਕਰ ਸਕੇ ਅੰਦਰੋਂ ਕੀ ਨਿਕਲਿਆ ਕਿੱਧਰ ਗਿਆ ਗੁਰੂ ਨੇ ਬਾਣੀ ਵਿੱਚ ਵੀ ਵਾਰ ਵਾਰ ਕਹਿ ਦਿੱਤਾ ਮੈਨੂੰ ਪਤਾ ਹੀ ਨਹੀਂ ਲੱਗਾ ਕਿੱਥੋਂ ਆਇਆ ਤੇ ਕਿੱਥੇ ਚਲਾ ਗਿਆ ਉਹ ਜਿਹੜੀ ਜੋਤ ਸੂਖਸ਼ਮ ਬਣ ਕੇ ਅੰਦਰ ਬੈਠੀ ਕੰਮ ਤੇ ਉਹ ਕਰਾ ਰਹੀ ਹੈ ਜਿਸ ਦਿਨ ਉਹ ਅੰਦਰੋਂ ਚਲੀ ਜਾਵੇ ਮੈਂ ਬੋਲ ਨਹੀਂ ਸਕਦਾ ਉਹ ਅੰਦਰੋਂ ਚਲੀ ਜਾਵੇ ਮੈਂ ਡਰਾਈਵ ਨਹੀਂ ਕਰ ਸਕਦਾ ਉਹ ਅੰਦਰੋਂ ਚਲੀ ਜਾਵੇ ਕੋਈ ਸੰਸਾਰ ਦੀ ਉਪਜ ਨਹੀਂ ਪੈਦਾ ਕਰ ਸਕਦਾ ਪ੍ਰੋਡਕਸ਼ਨ ਨਹੀਂ ਮੇਰੇ ਕੋਲ ਹੁੰਦੀ ਤੇ ਫਿਰ ਕਰਤਾ ਤੇ ਉਹ ਹੋਇਆ ਵੱਖਰਾ ਦੇਹ ਵਾਲਾ ਕਰਤਾ ਬਣਾ ਦਿੱਤਾ ਕਹਿਣ ਲੱਗੀ ਇਸ ਲਈ ਮੈਂ ਏਕਾ ਪਾ ਦਿੱਤਾ ਹੈ ਤਾਂ ਕਿ ਓਂਕਾਰ ਵੀ ਉਹ ਰਹੇ ਕਰਤਾ ਵੀ ਉਹ ਰਹੇ ਪੁਰਖ ਵੀ ਉਹ ਰਹੇ ਅਜੂਨੀ ਵੀ ਉਹ ਰਹੇ ਨਿਰਭਉ ਵੀ ਉਹ ਰਹੇ ਨਿਰਵੈਰ ਵੀ ਪਹਿਲਾਂ ਏਕਾ ਉਹ ਨਹੀਂ ਬਦਲ ਸਕਦਾ ਲਓ ਆ ਮੈਂ ਕਹਿੰਦਾ ਅੱਜ ਸਮਾਂ ਥੋੜ੍ਹਾ ਨਿਕਲ ਗਿਆ ਇਸ ਲਈ ਅੱਜ ਦਾ ਦਿਹਾੜਾ ਉਹ ਹੈ ਜਿਸ ਦਿਨ ਇੱਕੋ ਰੱਬ ਹੈ ਅਤੇ ਇੱਕੋ ਗੁਰੂ ਹੈ ਅੱਜ ਅਸੀਂ ਮਨ ਅੰਦਰ ਇੱਕ ਵਿਸ਼ਵਾਸ ਲੈ ਕੇ ਜਾਣਾ ਹੈ ਕਿ ਸਾਡਾ ਰੱਬ ਵੀ ਇੱਕੋ ਹੈ ਸਾਡਾ ਗੁਰੂ ਵੀ ਇੱਕੋ ਹੈ ਗੁਰੂ ਨੇ ਵੀ ਇਹੋ ਗੱਲ ਅੱਜ ਦੇ ਸ਼ਬਦ ਵਿੱਚ ਸਮਝਾਈ ਹੈ ਅਤੇ ਕਹਿੰਦੇ ਆਹ
ਉਹ ਦਿਨ ਮਨਾ ਰਹੇ ਹਾਂ ਜਿਸ ਦਿਨ ਇੱਕ ਵਿਸ਼ਵਾਸ ਲੈ ਕੇ ਜਾਣਾ ਹੈ ਕਿ ਸਾਡਾ ਗੁਰੂ ਵੀ ਇੱਕੋ ਹੈ, ਸਾਡਾ ਰੱਬ ਵੀ ਇੱਕੋ ਹੈ। ਜੇ ਇੱਕ ਨਾਲ ਜੁੜਾਂਗੇ ਤਾਂ ਉਹ ਆਟੋਮੈਟਿਕ ਗੇਅਰ ਵਾਂਗੂ ਇੱਕੋ ਵਾਰੀ ਬਦਲਣੀ ਪੈਗੀ, ਇੱਕ ਨਾਲ ਜੁੜਨਾ ਪੈਗਾ, ਸਾਰੇ ਸੁੱਖ ਮਿਲ ਜਾਣਗੇ। ਇਸ ਲਈ ਗੁਰੂ ਨੇ ਕਹਿ ਦਿੱਤਾ ਆਪਣੀ ਰਸਨਾ ਤੋਂ ਆਪੇ ਫਰਵਾਸਤੇ ਵੀ ਉਹਦੇ ਨਾਲ ਜੁੜਿਆ ਕੀ ਹੁੰਦਾ ਤੇ ਸਰਨਾਈ ਸਦਾ ਸੁੱਖ ਬਾਰ ਬ੍ਰਹਮ ਕਰਦਾ ਉਸ ਗਿਰ ਵਾਂਗੂ ਹੈ ਜਿਹੜੇ ਇੱਕੋ ਵਾਰ ਬਦਲ ਨਹੀਂ ਪਾਉਂਦੇ। ਸੁਖੀ ਹੋ ਜਾਈਏ, ਸਤਿਗੁਰੂ ਬਖਸ਼ਿਸ਼ ਕਰੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚਿਕਮ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ। ਰਾਮ ਕਲੀ ਮਹਲਾ ਤੀ।